ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਆਪਾਂ ਦੋਸਤੋ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਬੈਂਕਾਂ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇ ਚੁੱਕੇ ਹਾਂ। ਚੈੱਕਾਂ ਬਾਰੇ ਤੇ ਖਾਤੇ ਨੰਬਰ ਕਿੰਨੇ ਪ੍ਰਕਾਰ ਦੇ ਹੁੰਦੇ ਆ, ਸਾਰਾ ਕੁਝ ਆਪਾਂ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਚੁੱਕੇ ਹਾਂ। ਤੇ ਜਿਹੜੀ ਅੱਜ ਦੀ ਵੀਡੀਓ ਆ ਇਹ ਤੁਹਾਡੇ ਲਈ ਬਹੁਤ ਹੀ ਖਾਸ ਆ। ਤੇ ਮੈਂ ਬੈਂਕਾਂ ਵਾਲੀ ਜਿਹੜੀ ਆਪਣੀ ਵੀਡੀਓ ਉਹਦੇ ਵਿੱਚ ਵੀ ਜ਼ਿਕਰ ਕੀਤਾ ਸੀ ਵੀ ਇੱਕ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ ਜਿਹਦੇ ਵਿੱਚ ਤੁਹਾਨੂੰ ਆਪਾਂ ਬੈਂਕਾਂ ਦੇ ਵਿੱਚ ਜਿਹੜੀਆਂ ਵੀ ਸਲਿੱਪਾਂ ਨੇ, ਫਾਰਮ ਨੇ, ਤਾਂ ਉਹ ਕਿਵੇਂ ਭਰਨੇ ਆ ਤਾਂ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਜਿਵੇਂ ਕਿ ਤੁਸੀਂ ਦੋਸਤੋ ਜਾਣਦੇ ਆ ਵੀ ਬੈਂਕਾਂ ਦੇ ਵਿੱਚ ਹਰ ਇੱਕ ਬੰਦੇ ਨੂੰ ਮਤਲਬ ਕਿ ਜਾਣਾ ਹੀ ਪੈਂਦਾ, ਆਪਣਾ ਕੰਮ ਧੰਦਾ ਬੈਂਕਾਂ ਦੇ ਵਿੱਚ ਲੱਗੇ ਰਹਿੰਦਾ, ਉਹਦੇ ਬਿਨਾਂ ਬੈਂਕਾਂ ਬਿਨਾਂ ਆਪਣਾ ਕੰਮ ਚੱਲਦਾ ਨਹੀਂ। ਪਰ ਇੱਕ ਪ੍ਰੋਬਲਮ ਬੈਂਕਾਂ ਦੇ ਵਿੱਚ ਤੁਸੀਂ ਡੇਲੀ ਦੇਖਦੇ ਹੋ ਜਾਂ ਫਿਰ ਮੈਂ ਵੀ ਇਹ ਪ੍ਰੋਬਲਮ ਬਹੁਤ ਮਤਲਬ ਕਿ ਫੇਸ ਕੀਤੀ ਹੈ ਜਾਂ ਮੈਂ ਦੇਖੀ ਹੈ। ਜਦੋਂ ਵੀ ਬੈਂਕ ਦੇ ਵਿੱਚ ਜਾਈਦਾ ਤਾਂ ਉੱਥੇ ਕੁਝ ਮਤਲਬ ਕਿ ਆਪਣੇ ਜ਼ਿਆਦਾਤਰ ਬੰਦੇ ਜਿਹੜੇ ਆਪਣੇ ਪਿੰਡਾਂ ਤੋਂ ਬਿਲੋਂਗ ਕਰਦੇ ਆ ਤੇ ਘੱਟ ਪੜ੍ਹੇ ਲਿਖੇ ਨੇ ਜਾਂ ਫਿਰ ਜਿਹੜੇ 10ਵੀਂ 12ਵੀਂ ਤੱਕ ਪੜ੍ਹੇ ਲਿਖੇ ਉਹਨਾਂ ਦੇ ਵਿੱਚ ਵੀ ਇਹ ਪ੍ਰੋਬਲਮ ਆਉਂਦੀ ਹੈ ਵੀ ਉਹਨਾਂ ਨੂੰ ਮਤਲਬ ਕਿ ਬੈਂਕ ਦੇ ਵਿੱਚ ਕਦੇ ਕਦਾਈ ਜ਼ਰੂਰਤ ਪੈਂਦੀ ਹੈ, ਕਦੇ ਕਿ ਉਹਨਾਂ ਨੇ ਚੈੱਕ ਜਮ੍ਹਾਂ ਕਰਾਉਣਾ, ਪੈਸੇ ਕਢਵਾਉਣੇ ਆ ਜਾਂ ਜਮ੍ਹਾਂ ਕਰਨੇ ਆ। ਤਾਂ ਉਹ ਜਿਹੜੇ ਬੰਦੇ ਕਦੇ ਕਦਾਈ ਬੈਂਕ ਦੇ ਵਿੱਚ ਜਾਂਦੇ ਆ ਤਾਂ ਉਹਨਾਂ ਨੂੰ ਇੱਕ ਪ੍ਰੋਬਲਮ ਬਹੁਤ ਮਤਲਬ ਕਿ ਫੇਸ ਕਰਨੀ ਪੈਂਦੀ ਹੈ ਵੀ ਉਹਨਾਂ ਨੂੰ ਬੈਂਕ ਦੇ ਜਿਹੜੇ ਫਾਰਮ ਉਹਨਾਂ ਦਾ ਪਤਾ ਨਹੀਂ ਵੀ ਇਹ ਕਿਵੇਂ ਭਰਨੇ ਆ, ਜਿਹਦੇ ਵਿੱਚ ਕਿੱਥੇ ਕੀ ਭਰਨਾਗਾ। ਤਾਂ ਉਹ ਵਿਚਾਰੇ ਜਾਂ ਤਾਂ ਫਿਰ ਇੱਧਰ ਉੱਧਰ ਦੇਖਦੇ ਰਹਿੰਦੇ ਵੀ ਕੋਈ ਪੜ੍ਹਿਆ ਲਿਖਿਆ ਬੰਦਾ ਆਵੇ ਤੇ ਅਸੀਂ ਉਹ ਤੋਂ ਪੁੱਛੀਏ ਤੇ ਫਿਰ ਭਰ ਕੇ ਆਪਣੇ ਪੈਸੇ ਕਢਵਾਈਏ, ਜਾਂ ਫਿਰ ਬੈਂਕ ਦੇ ਵਿੱਚ ਕੋਈ ਕਰਮਚਾਰੀ ਹੁੰਦਾ, ਜੇ ਕੋਈ ਵਧੀਆ ਬੰਦਾ ਹੁੰਦਾ ਤਾਂ ਭਰ ਦਿੰਦਾ। ਪਰ ਸਰਕਾਰੀ ਬੈਂਕਾਂ ਦੇ ਵਿੱਚ ਕੋਈ ਨਹੀਂ ਸੁਣਦਾ, ਮਤਲਬ ਕਿ ਨਾ ਹੀ ਕੋਈ ਬਜ਼ੁਰਗਾਂ ਦੀ ਸੁਣਦਾ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਫਾਰਮ ਨਹੀਂ ਭਰਨਾ ਆਉਂਦਾ, ਤੇ ਨਾ ਹੀ ਜਿਹੜੇ ਘੱਟ ਪੜ੍ਹੇ ਲਿਖੇ ਬੰਦੇ ਉਹਨਾਂ ਦੀ ਕੋਈ ਗੱਲਬਾਤ ਸੁਣਦਾ। ਤਾਂ ਉਹ ਇਸੇ ਚੱਕਰ ਦੇ ਵਿੱਚ ਉਹਨਾਂ ਦਾ ਮਤਲਬ ਕਿ ਟਾਈਮ ਵੀ ਖਰਾਬ ਹੁੰਦਾ ਤੇ ਉਹ ਇੱਧਰ ਉੱਧਰ ਮਤਲਬ ਕਿ ਕਿਸੇ ਦੀ ਹੈਲਪ ਲੈਣਾ ਚਾਹੁੰਦੇ ਆ, ਮਦਦ ਲੈਣਾ ਚਾਹੁੰਦੇ ਆ, ਤੇ ਕੋਈ ਅੱਜ ਕੱਲ੍ਹ ਮਦਦ ਕਰਦਾ ਵੀ ਨਹੀਂ ਹੈ। ਕਈ ਚੰਗੇ ਬੰਦੇ ਹੁੰਦੇ ਆ ਜਿਹੜੇ ਮਦਦ ਕਰ ਦਿੰਦੇ ਆ, ਪਰ ਜ਼ਿਆਦਾਤਰ ਮੈਂ ਦੇਖਿਆ ਵੀ ਕੋਈ ਮਦਦ ਨਹੀਂ ਕਰਦਾ। ਕਈ ਵਾਰੀ ਕਿਸੇ ਨੂੰ ਦੂਸਰੇ ਬੰਦੇ ਨੂੰ ਵੀ ਫਾਰਮ ਭਰਨਾ ਨਹੀਂ ਆਉਂਦਾ ਹੁੰਦਾ ਜਿਹਦੇ ਤੋਂ ਆਪਾਂ ਪੁੱਛਣਾ ਚਾਹੁੰਦੇ ਹੁੰਦੇ ਆ, ਤਾਂ ਉਹ ਵੀ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਯਾਰ ਇਹ ਕਿੱਦਾਂ ਭਰਨਾ ਗਾ। ਤਾਂ ਅੱਜ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਦੱਸਾਂਗੇ ਵੀ ਫਾਰਮ ਕਿੱਦਾਂ ਭਰਨੇ ਆ ਬੈਂਕਾਂ ਦੇ ਵਿੱਚ, ਜਿਹੜੇ ਆਪਾਂ ਜਿਵੇਂ ਆਪਾਂ ਪੈਸਾ ਕਢਵਾਉਣਾ, ਜਮ੍ਹਾਂ ਕਰਾਉਣਾ, ਚੈੱਕ ਜਮ੍ਹਾਂ ਕਰਾਉਣਾ, ਚੈੱਕ ਕਿਵੇਂ ਭਰਨਾ, ਇਹ ਸਾਰੀ ਆਪਾਂ ਜਾਣਕਾਰੀ ਤੁਹਾਨੂੰ ਅਲੱਗ-ਅਲੱਗ ਪਾਰਟ ਬਣਾ ਕੇ ਵੀਡੀਓ ਦੇ ਵਿੱਚ ਦੇਵਾਂਗੇ। ਕਿਉਂਕਿ ਜੇ ਆਪਾਂ ਇੱਕ ਵੀਡੀਓ ਬਣਾਵਾਂਗੇ ਤਾਂ ਇਹ ਵੀਡੀਓ ਬਹੁਤ ਲੰਮੀ ਹੋ ਜਾਣੀ ਆ ਤੇ ਤੁਹਾਨੂੰ ਮਤਲਬ ਕਿ ਵੀਡੀਓ ਇੰਨੀ ਲੰਮੀ ਵੀਡੀਓ ਦੇਖਣ ਵਾਸਤੇ ਜੇ ਕਿਸੇ ਨੇ ਬੈਂਕ ਦੇ ਵਿੱਚ ਪੈਸਾ ਜਮ੍ਹਾਂ ਕਰਾਉਣਾ ਤਾਂ ਉਹਨੂੰ ਪੂਰੀ ਵੀਡੀਓ ਦੇਖਣ ਦੀ ਜ਼ਰੂਰਤ ਨਹੀਂ ਹੈ। ਤਾਂ ਆਪਾਂ ਅਲੱਗ-ਅਲੱਗ ਪਾਰਟਾਂ ਦੇ ਵਿੱਚ ਵੀਡੀਓ ਬਣਾਵਾਂਗੇ ਤੇ ਅੱਜ ਦੀ ਆਪਾਂ ਇਹ ਜਿਹੜੀ ਵੀਡੀਓ ਇਹਦੇ ਵਿੱਚ ਦੱਸਾਂਗੇ ਵੀ ਕਿਹੜੇ-ਕਿਹੜੇ ਫਾਰਮ ਆਪਾਂ ਬੈਂਕਾਂ ਦੇ ਵਿੱਚ ਭਰ ਸਕਦੇ ਹਾਂ ਤੇ ਕਿਵੇਂ-ਕਿਵੇਂ ਭਰ ਸਕਦੇ ਹਾਂ ਤੇ ਕਿਹੜੀਆਂ-ਕਿਹੜੀਆਂ ਸਲਿੱਪਾਂ ਦੀ ਕੀ ਕੰਮ ਆ ਤੇ ਉਹ ਸਲਿੱਪ ਦਾ ਮਤਲਬ ਕਿ ਫਾਰਮੈਟ ਕੀ ਆ, ਉਹ ਸਾਰਾ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਇਸ ਤੋਂ ਬਾਅਦ ਆਪਾਂ ਪਾਰਟ ਵਾਈਜ਼ ਤੁਹਾਨੂੰ ਵੀਡੀਓ ਬਣਾ ਕੇ ਇਹ ਮਤਲਬ ਕਿ ਇੱਕ ਫਾਰਮ ਮੈਂ ਤੁਹਾਨੂੰ ਆਪਣੇ ਹੱਥੀਂ ਭਰ ਕੇ ਦਿਖਾਊਂਗਾ ਵੀ ਇਹ ਫਾਰਮ ਦੇ ਵਿੱਚ ਕਿੱਥੇ ਡੇਟ ਭਰਨੀ ਆ, ਕਿੱਥੇ ਆਪਾਂ ਆਪਣਾ ਨਾਮ ਭਰਨਾ, ਕਿੱਥੇ ਖਾਤਾ ਨੰਬਰ ਭਰਨਾ ਤੇ ਕਿੱਥੇ ਆਪਾਂ ਜਿੰਨੇ ਰੁਪਏ ਕਢਵਾਉਣੇ ਆ, ਜਮ੍ਹਾਂ ਕਰਾਉਣੇ ਆ, ਸਾਰਾ ਕੁਝ ਆਪਾਂ ਮਤਲਬ ਕਿ ਤੁਹਾਨੂੰ ਦੱਸਾਂਗੇ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਤੁਸੀਂ ਜੇ ਆਪਣੀ ਇਹ ਸਾਰੀਆਂ ਵੀਡੀਓ ਦੇਖੋਗੇ ਤਾਂ ਤੁਹਾਨੂੰ ਮਤਲਬ ਕਿ ਬਿਲਕੁਲ ਪ੍ਰੋਬਲਮ ਹੀ ਨਹੀਂ ਆਉਣੀ। ਇਹ ਬਹੁਤ ਸੌਖੀ ਚੀਜ਼ ਹੈਗੀ। ਵੈਸੇ ਆਪਾਂ ਦੇ ਬੈਂਕ ਦੇ ਵਿੱਚ ਜਾ ਕੇ ਜਿਹੜੇ ਬੰਦੇ ਬੈਂਕ ਦੇ ਵਿੱਚ ਕਦੇ ਕਦਾਈ ਜਾਂਦੇ ਉਹ ਵੈਸੇ ਘਬਰਾ ਜਾਂਦੇ ਦੇਖ ਕੇ ਵੀ ਮੈਨੂੰ ਫਾਰਮ ਭਰਨ ਨੂੰ ਕਹਿਤਾ ਕਿਵੇਂ ਭਰਾਂ, ਮੈਨੂੰ ਐਪਲੀਕੇਸ਼ਨ ਲਿਖਣ ਨੂੰ ਕਹਿਤਾ ਕਿਵੇਂ ਲਿਖਾਂ। ਤਾਂ ਡਰਨ ਦੀ ਜ਼ਰੂਰਤ ਨਹੀਂ ਹੈ। ਪਹਿਲਾਂ ਤਾਂ ਤੁਸੀਂ ਜੇ ਬੈਂਕ ਦੇ ਵਿੱਚ ਜਾਓਗੇ ਤਾਂ ਤੁਹਾਡੇ ਕੋਲੇ ਮਤਲਬ ਕਿ ਮਟੀਰੀਅਲ ਪੂਰਾ ਹੋਣਾ ਚਾਹੀਦਾ। ਪਹਿਲਾਂ ਤਾਂ ਤੁਸੀਂ ਇੱਕ ਪੈਨ ਲੈ ਕੇ ਜਾਓ। ਸਭ ਤੋਂ ਵੱਡੀ ਇਹੀ ਪ੍ਰੋਬਲਮ ਹੁੰਦੀ ਹੈ ਵੀ ਉੱਥੇ ਆਪਣੇ ਕੋਲੇ ਪੈਨ ਹੀ ਨਹੀਂ ਹੁੰਦਾ। ਤਾਂ ਪੈਨ ਨਹੀਂ ਹੈ ਤਾਂ ਆਪਾਂ ਫਾਰਮ ਕਿੱਦਾਂ ਭਰਾਂਗੇ? ਫਿਰ ਆਪਾਂ ਕਿਸੇ ਤੋਂ ਮੰਗਣ ਜਾਂਦੇ ਆ ਪੈਨ, ਫਿਰ ਉਹ ਪਹਿਲੀ ਫਾਰਮ ਭਰੀ ਜਾਂਦਾ ਹੁੰਦਾ ਤੇ ਉਹ ਕਹਿੰਦਾ ਭਾਈ ਰੁਕ ਜਾਓ ਹਜੇ ਮੇਰਾ ਆਪਣਾ ਫਾਰਮ ਭਰਨ ਵਾਲਾ ਪਿਆ। ਤਾਂ ਆਪਾਂ ਅੱਧਾ ਦਾ ਆਪਣਾ ਟਾਈਮ ਐਦਾਂ ਹੀ ਵੇਸਟ ਹੋ ਜਾਂਦਾ। ਤਾਂ ਸਭ ਤੋਂ ਪਹਿਲਾਂ ਤਾਂ ਇੱਕ 5-10 ਰੁਪਏ ਦਾ ਪੈਨ ਆਪਣੇ ਕੋਲ ਜ਼ਰੂਰ ਹੋਣਾ ਚਾਹੀਦਾ ਜੇ ਆਪਾਂ ਬੈਂਕ ਦੇ ਵਿੱਚ ਜਾਂਦੇ ਆ। ਬੈਂਕ ਦੇ ਵਿੱਚ ਜੇ ਐਦਾਂ ਵੀ ਆਪਾਂ ਚੱਕਰ ਲਾਉਣ ਜਾਂਦੇ ਤਾਂ ਪੈਨ ਰੱਖੋ ਕੋਲੇ, ਪੈਨ ਦੀ ਲੋੜ ਪੈਂਦੀ ਰਹਿੰਦੀ ਆ। ਤਾਂ ਇੱਕ ਤਾਂ ਪੈਨ ਹੋਣਾ ਚਾਹੀਦਾ ਆਪਣੇ ਕੋਲੇ, ਸਭ ਤੋਂ ਵੱਡੀ ਗੱਲ। ਉਸ ਤੋਂ ਬਾਅਦ ਦੂਸਰਾ ਆਪਣੀ ਪਾਸਬੁੱਕ ਹੋਣੀ ਚਾਹੀਦੀ ਹੈ, ਚੈੱਕ ਬੁੱਕ ਹੋਣੀ ਚਾਹੀਦੀ ਹੈ, ਆਪਣਾ ਆਧਾਰ ਕਾਰਡ, ਪੈਨ ਕਾਰਡ ਤੇ ਸਾਰਾ ਕੁਝ ਮਤਲਬ ਕਿ ਆਪਣੀ ਜੇਬ ਦੇ ਵਿੱਚ ਜਾਂ ਆਪਣੇ ਕੋਲੇ ਇੱਕ ਲਿਫਾਫਾ ਰੱਖੋ
ਉਹਦੇ ਵਿੱਚ ਲੈ ਕੇ ਜਾਓ। ਕਿਉਂਕਿ ਕਈ ਵਾਰੀ ਆਪਾਂ ਪੈਸੇ ਕਢਵਾਉਣ ਚੱਲੇ ਜਾਂਦੇ ਹੁੰਦੇ ਆ ਤੇ ਆਪਣੇ ਘਰ ਤੋਂ ਬੈਂਕ 20-30 ਕਿਲੋਮੀਟਰ ਦੂਰ ਹੁੰਦਾ ਤੇ ਉੱਥੇ ਜਾ ਕੇ ਬੈਂਕ ਵਾਲੇ ਆਪਾਂ ਤੋਂ ਪੈਨ ਕਾਰਡ ਮੰਗ ਲੈਂਦੇ, ਆਪਣੇ ਕੋਲੇ ਪੈਨ ਕਾਰਡ ਨਹੀਂ ਹੁੰਦਾ। ਜਾਂ ਕਿਤੇ ਉਹਨਾਂ ਨੇ ਆਧਾਰ ਕਾਰਡ ਮੰਗ ਲਿਆ, ਆਪਣੇ ਕੋਲੇ ਆਧਾਰ ਕਾਰਡ ਨਹੀਂ। ਫਿਰ ਆਪਾਂ ਜੇ 50,000 ਤੋਂ ਜ਼ਿਆਦਾ ਕੈਸ਼ ਕਢਵਾਉਣਾ ਤਾਂ ਆਪਣੇ ਕੋਲੇ ਫਿਰ ਮਤਲਬ ਕਿ ਚੈੱਕ ਨਹੀਂ ਹੁੰਦਾ, ਤਾਂ ਆਪਾਂ ਇਕੱਲੀ ਪਾਸਬੁੱਕ ਲੈ ਕੇ ਚਲੇ ਜਾਂਦੇ ਆ। ਤਾਂ ਇਸ ਤਰ੍ਹਾਂ ਆਪਾਂ ਨੂੰ ਮਤਲਬ ਕਿ ਬਹੁਤ ਜ਼ਿਆਦਾ ਖੱਜਲ ਖਵਾਰੀ ਹੁੰਦੀ ਆ। ਤਾਂ ਇਹ ਖੱਜਲ ਖਵਾਰੀ ਤੋਂ ਬਚਣ ਲਈ ਮੈਂ ਤੁਹਾਨੂੰ ਅੱਜ ਦੱਸੂਗਾ ਵੀ ਆਪਾਂ ਜੇ ਬੈਂਕ ਦੇ ਵਿੱਚੋਂ ਪੈਸੇ ਕਢਵਾਉਣੇ ਆ, ਜਮ੍ਹਾਂ ਕਰਨੇ ਆ, ਤਾਂ ਆਪਣੇ ਕੋਲੇ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਤਾਂ ਕਰਦੇ ਆ ਦੋਸਤੋ ਵੀਡੀਓ ਸਟਾਰਟ, ਤੇ ਆਪਣੀ ਵੀਡੀਓ ਮਤਲਬ ਕਿ ਲਾਸਟ ਤੱਕ ਦੇਖਿਓ, ਤੁਹਾਨੂੰ ਪੂਰੀ ਸਮਝ ਲੱਗ ਜਾਣੀ ਆ ਵੀ ਕਿਹੜੇ-ਕਿਹੜੇ ਫਾਰਮ ਕਿਵੇਂ-ਕਿਵੇਂ ਭਰੇ ਜਾਂਦੇ ਆ। ਤੇ ਬਾਕੀ ਫਾਰਮ ਜਿਹੜੇ ਉਹਨਾਂ ਦੀ ਆਪਾਂ ਅਲੱਗ-ਅਲੱਗ ਵੀਡੀਓ ਬਣਾਵਾਂਗੇ, ਤੇ ਉਹ ਤਾਂ ਤੁਸੀਂ ਅਲੱਗ-ਅਲੱਗ ਵੀਡੀਓ ਜਿਵੇਂ ਆਪਾਂ ਆਪਣੇ ਚੈਨਲ ਦੇ ਉੱਤੇ ਪਾਉਂਦੇ ਰਹਾਂਗੇ ਤਾਂ ਉਹ ਤੁਸੀਂ ਦੇਖ ਕੇ ਉਹ ਤੋਂ ਸਿੱਖ ਸਕਦੇ ਹੋ। ਤਾਂ ਠੀਕ ਹੈ ਦੋਸਤੋ, ਆਪਾਂ ਹੁਣ ਵੀਡੀਓ ਸਟਾਰਟ ਕਰਦੇ ਹਾਂ। ਹਾਂਜੀ, ਬੈਂਕਾਂ ਦੇ ਵਿੱਚ ਜਿੰਨੀਆਂ ਵੀ ਵੱਖ-ਵੱਖ ਸਲਿੱਪਾਂ ਜਾਂ ਫਾਰਮ ਆ ਉਹਨਾਂ ਦੀ ਕੀ ਵਰਤੋਂ ਹੈਗੀ ਤੇ ਕਿਵੇਂ ਆਪਾਂ ਉਹਨਾਂ ਦਾ ਪ੍ਰਯੋਗ ਕਰਦੇ ਹਾਂ ਜਾਂ ਆਪਾਂ ਉਹਨਾਂ ਨੂੰ ਕਿਵੇਂ ਵਰਤਦੇ ਹਾਂ, ਕਿਵੇਂ ਯੂਜ਼ ਕਰਦੇ ਹਾਂ। ਤਾਂ ਇੱਕ ਤਾਂ ਹੁੰਦਾ ਜੀ ਚੈੱਕ। ਤਾਂ ਚੈੱਕ ਬਾਰੇ ਤੁਹਾਨੂੰ ਆਪਾਂ ਇੱਕ ਪਹਿਲੀ ਬੈਂਕਾਂ ਵਾਲੀ ਵੀਡੀਓ ਤੇ ਚੈੱਕਾਂ ਦੀ ਉਹਦੇ ਵਿੱਚ ਦੱਸਿਆ ਵੀ ਕਿੰਨੀ ਕਿਸਮ ਦੇ ਚੈੱਕ ਹੁੰਦੇ ਆ। ਜੇ ਤੁਸੀਂ ਚੈੱਕਾਂ ਬਾਰੇ ਜਾਣਕਾਰੀ ਲੈਣੀ ਹੈ ਤਾਂ ਉਹ ਦੇਖ ਸਕਦੇ ਹੋ। ਤਾਂ ਅੱਜ ਵਾਲੀ ਵੀਡੀਓ ਦੇ ਆਪਾਂ ਇਸ ਤੋਂ ਬਾਅਦ ਅਲੱਗ ਤੋਂ ਵੀਡੀਓ ਬਣਾ ਕੇ ਦੱਸਾਂਗੇ ਵੀ ਚੈੱਕ ਕਿਵੇਂ ਭਰਿਆ ਜਾਂਦਾ। ਪਹਿਲੀ ਗੱਲ ਤਾਂ ਤੁਹਾਨੂੰ ਚੈੱਕ ਬਾਰੇ ਮਤਲਬ ਕਿ ਇਨਫੋਰਮੇਸ਼ਨ ਜਾਣਕਾਰੀ ਹੋਣੀ ਚਾਹੀਦੀ ਆ ਵੀ ਚੈੱਕ ਇੱਕ ਡਾਕੂਮੈਂਟ ਆ ਜਿਹਦੇ ਰਾਹੀਂ ਆਪਾਂ ਬੈਂਕ ਦੇ ਵਿੱਚ ਪੈਸੇ ਕਢਵਾ ਸਕਦੇ ਆ। ਤੇ ਜੇ ਆਪਣੇ ਕੋਲੇ ਕੈਸ਼ ਨਹੀਂ ਹੈਗਾ ਤਾਂ ਆਪਾਂ ਕਿਸੇ ਬੰਦੇ ਨੂੰ ਚੈੱਕ ਵੀ ਕੱਟ ਕੇ ਦੇ ਸਕਦੇ ਆ। ਤਾਂ ਉਹ ਚੈੱਕ ਇੱਕ ਮਤਲਬ ਕਿ ਇੱਕ ਵੈਲਿਡ ਡਾਕੂਮੈਂਟ ਆ ਜਿਹੜਾ ਆਪਣੇ ਖਾਤੇ ਦੇ ਵਿੱਚੋਂ ਪੈਸੇ ਕਿਸੇ ਨੂੰ ਟ੍ਰਾਂਸਫਰ ਕਰਨ ਦੇ ਕੰਮ ਆਉਂਦਾ ਗਾ। ਇਸ ਤੋਂ ਬਾਅਦ ਤੁਹਾਨੂੰ ਆਪਾਂ ਦੱਸਾਂਗੇ ਵੀ ਚੈੱਕ ਡਿਪੋਜ਼ਿਟ ਸਲਿੱਪ, ਮਤਲਬ ਕਿ ਚੈੱਕ ਜਮ੍ਹਾਂ ਕਰਨ ਦੀ ਇੱਕ ਪਰਚੀ ਹੁੰਦੀ ਹੈ। ਜੇ ਆਪਾਂ ਨੂੰ ਕੋਈ ਚੈੱਕ ਦੇ ਦਿੰਦਾ ਤਾਂ ਉਹ ਚੈੱਕ ਨੂੰ ਆਪਾਂ ਆਪਣੇ ਖਾਤੇ ਦੇ ਵਿੱਚ ਪੈਸਾ ਜਮ੍ਹਾਂ ਕਰਵਾਉਣਾ ਤਾਂ ਕਿਵੇਂ ਕਰਵਾਉਣਾ, ਤਾਂ ਬੈਂਕ ਦੇ ਵਿੱਚ ਇੱਕ ਪਰਚੀ ਮਿਲਦੀ ਆ, ਉਹਨੂੰ ਚੈੱਕ ਡਿਪੋਜ਼ਿਟ ਸਲਿੱਪ ਕਹਿੰਦੇ ਆ। ਤਾਂ ਉਹ ਪਰਚੀ ਦੇ ਉੱਤੇ ਆਪਾਂ ਸਾਰਾ ਆਪਣਾ ਬੈਂਕ ਖਾਤਾ ਵਗੈਰਾ ਸਭ ਕੁਝ ਭਰ ਕੇ ਉਹਦੇ ਨਾਲ ਚੈੱਕ ਲਾ ਕੇ ਆਪਾਂ ਕੈਸ਼ੀਅਰ ਨੂੰ ਦੇ ਦੇਵਾਂਗੇ ਤੇ ਕੈਸ਼ੀਅਰ ਆਪਣੇ ਖਾਤੇ ਦੇ ਵਿੱਚੋਂ ਪੈਸੇ ਪਾ ਦੂਗਾ ਉਹ ਚੈੱਕ ਦੇ ਬਿਹਾਫ ਤੇ। ਚੈੱਕ ਦੇ ਮਤਲਬ ਕਿ ਜਿੰਨਾ ਚੈੱਕ ਦੇ ਉੱਤੇ ਰੁਪਇਆ ਲਿਖਿਆ ਹੋਊ ਤਾਂ ਉਹ ਚੈੱਕ ਆਪਣੇ ਖਾਤੇ ਦੇ ਵਿੱਚ ਪੈਸੇ ਆਪਣੇ ਖਾਤੇ ਦੇ ਵਿੱਚ ਕੈਸ਼ ਦੀ ਫਾਰਮ ਦੇ ਵਿੱਚ ਦਿਖਣ ਲੱਗ ਜਾਣਗੇ। ਤਾਂ ਉਸ ਤੋਂ ਬਾਅਦ ਇੱਕ ਹੁੰਦਾ ਕੈਸ਼ ਜਮ੍ਹਾਂ ਪਰਚੀ। ਕਈ ਵਾਰੀ ਕੀ ਹੁੰਦਾ ਆਪਣੇ ਕੋਲੇ ਕੈਸ਼ ਦੇ ਵਿੱਚ ਰੁਪਏ ਹੁੰਦੇ, ਆਪਾਂ ਜਾਂ ਕਿਸੇ ਤੋਂ ਜਮ੍ਹਾਂ ਕਰਨੇ ਪੈਸੇ ਆਪਣੇ ਖਾਤੇ ਦੇ ਵਿੱਚ, ਜਾਂ ਕਿਸੇ ਨੇ ਆਪਾਂ ਨੂੰ ਰੁਪਏ ਆਪਾਂ ਤੋਂ ਉਧਾਰੇ ਲੈਤੇ ਸੀ ਤੇ ਆਪਾਂ ਨੂੰ ਕੈਸ਼ ਦੇ ਵਿੱਚ ਰੁਪਏ ਦੇਤੇ 20-50,000 ਰੁਪਏ ਦੇ ਆਪਾਂ ਉਹਦੇ ਆਪਣੇ ਖਾਤੇ ਦੇ ਵਿੱਚ ਜਮ੍ਹਾਂ ਕਰਨਾ, ਤਾਂ ਉਹਦੀ ਵੀ ਇੱਕ ਪਰਚੀ ਹੁੰਦੀ ਹੈ। ਤਾਂ ਉਹ ਪਰਚੀ ਕਿਵੇਂ ਭਰਨੀ ਹੈ, ਉਹਦੇ ਵਿੱਚ ਕੀ ਭਰਨਾ ਹੈ, ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ। ਬਸ ਤੁਸੀਂ ਐ ਸਮਝੋ ਵੀ ਉਹਨੂੰ ਆਪਾਂ ਕੈਸ਼ ਡਿਪੋਜ਼ਿਟ ਸਲਿੱਪ ਕਹਿੰਦੇ ਆ। ਤਾਂ ਇਹਦੀ ਵੀਡੀਓ ਆਪਾਂ ਅਲੱਗ ਤੋਂ ਬਣਾ ਲਾਂਗੇ, ਉਹ ਤੁਸੀਂ ਬਾਅਦ ਦੇ ਵਿੱਚ ਦੇਖ ਲਿਓ। ਉਸ ਤੋਂ ਬਾਅਦ ਨਗਦ ਕਢਵਾਉਣ ਦੀ ਪਰਚੀ। ਜੇ ਮੰਨ ਲਓ ਵੀ ਆਪਾਂ ਨੂੰ ਪੈਸੇ ਦੀ ਜ਼ਰੂਰਤ ਪੈ ਗਈ, ਵੈਸੇ ਤਾਂ ਪੈਸੇ ਕਢਾਉਣ ਦੇ ਕਈ ਤਰੀਕੇ ਨੇ ਵੀ ਆਪਾਂ ATM ਤੇ ਜਾ ਕੇ ਹੀ ਪੈਸੇ ਕਢਵਾ ਸਕਦੇ ਆ। ਜੇ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਬੰਦਾ ਜਾਂ ਕਿਤੇ ਕੋਲੇ ਨੈਟ ਬੈਂਕਿੰਗ ਤੋਂ ਭੇਜ ਸਕਦਾ। ਤੇ ਅੱਜ ਕੱਲ ਮਤਲਬ ਕਿ UPI ਐਡ ਨੇ, UPI ਐਪਲੀਕੇਸ਼ਨ ਨੇ ਜਿਹੜੀਆਂ UPI ID ਦੇ ਰਾਹੀਂ ਜਾਂ ਕਿੰਨੀਆਂ ਵੀ ਮਤਲਬ ਕਿ ਫੋਨਪੇ, Paytm ਤੇ Google Pay ਇਹਨਾਂ ਰਾਹੀਂ ਵੀ ਆਪਾਂ ਪੈਸੇ ਭੇਜ ਸਕਦੇ ਆ। ਪਰ ਜ਼ਿਆਦਾਤਰ ਆਪਣੇ ਬਜ਼ੁਰਗ ਹੁੰਦੇ ਆ ਜਿਨ੍ਹਾਂ ਦੀ ਵਿਚਾਰਿਆਂ ਦੀ ਪੈਨਸ਼ਨ ਵਗੈਰਾ ਹੁੰਦੀ ਹੈ, ਸਰਕਾਰ ਪੈਨਸ਼ਨ ਪਾਉਂਦੀ ਆ, ਤਾਂ ਉਹ ਤਾਂ ਕੈਸ਼ ਦੇ ਵਿੱਚ ਹੀ ਜ਼ਿਆਦਾ ਰੁਪਏ ਕਢਵਾਉਂਦੇ ਨੇ। ਤਾਂ ਉਹ ਬੈਂਕ ਦੇ ਵਿੱਚੋਂ ਕਿਵੇਂ ਕੈਸ਼ ਦੇ ਵਿੱਚ ਆਪਣੇ ਖਾਤੇ ਦੇ ਵਿੱਚੋਂ ਨਗਦ ਕੈਸ਼ ਕਢਵਾ ਸਕਦੇ ਆ, ਤਾਂ ਉਹਦੀ ਵੀ ਆਪਾਂ ਸਲਿੱਪ ਕਿਵੇਂ ਭਰਨੀ ਆ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਇਸ ਤੋਂ ਬਾਅਦ ਫਿਰ ਇੱਕ ਚੈੱਕ, ਜੇ ਆਪਾਂ ਚੈੱਕ ਨੂੰ ਵਿਦਡਰਾ ਕਰਾਉਣਾ ਜਾਂ ਚੈੱਕ ਨੂੰ ਬੈਂਕ ਦੇ ਵਿੱਚ ਮਤਲਬ ਕਿ ਜਮ੍ਹਾਂ ਕਰਨਾ, ਕੀ ਕਰਨਾ, ਉਹ ਸਾਰਾ ਆਪਾਂ ਇੱਕ ਚੈੱਕ ਦੀ ਵੀ ਸਲਿੱਪ ਆ ਗਈ, ਤਾਂ ਉਹ ਚੈੱਕ ਵਿਦਡਰਾ ਸਲਿੱਪ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਇਸ ਤੋਂ ਬਾਅਦ ਜੇ ਇੱਕ ਮਤਲਬ ਕਿ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਵੀ ਕਈ ਵਾਰੀ ਆਪਾਂ ਆਪਣੇ ਖਾਤੇ ਦੇ ਵਿੱਚ ਆਪਣਾ ਮੋਬਾਈਲ ਨੰਬਰ ਚੇਂਜ ਕਰਵਾਉਣਾ, ਜਾਂ ਆਪਾਂ ਨਵੀਂ ਚੈੱਕ ਬੁੱਕ ਲੈਣੀ ਆ, ਜਾਂ ਆਪਾਂ ਨਵੀਂ ਪਾਸਬੁੱਕ ਲੈਣੀ ਆ, ਜਾਂ ਆਪਣਾ ਖਾਤੇ ਦੀ KYC ਕਰਾਉਣੀ ਆ, ਜਾਂ ਬਹੁਤ ਸਾਰੇ ਮਤਲਬ ਕਿ ਆਪਣੇ ਕੰਮ ਹੁੰਦੇ ਨੇ ਜਿੰਨਾ ਬਿਨਾਂ ਆਪਾਂ ਨੂੰ ਬੈਂਕ ਵਾਲੇ ਕਹਿੰਦੇ ਵੀ ਪਹਿਲਾਂ ਆਹ ਕਰਵਾਓ ਫਿਰ ਤੁਹਾਡੇ ਖਾਤੇ ਦੇ ਵਿੱਚ ਅਸੀਂ ਮਤਲਬ ਕਿ ਪੈਸੇ ਕਢਵਾ ਸਕਦੇ ਹਾਂ ਜਾਂ ਜਮ੍ਹਾਂ ਕਰ ਸਕਦੇ ਹਾਂ। ਤਾਂ ਉਹਦਾ ਵੀ ਇੱਕ ਫਾਰਮ ਆਉਂਦਾ ਗਾ, ਉਹਨੂੰ ਆਪਾਂ ਕੀ ਕਹਿੰਦੇ ਆ, ਗਾਹਕ ਬੇਨਤੀ ਫਾਰਮ ਜਾਂ ਕਸਟਮਰ ਰਿਕੁਐਸਟ ਫਾਰਮ। ਤਾਂ ਉਹ ਇੱਕ ਹੀ ਫਾਰਮ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਤਾਂ ਆਪਾਂ ਨੂੰ ਟਿਕ ਕਰਕੇ ਜੇ ਆਪਾਂ ਕਿਤੇ ਆਪਣਾ ਖਾਤਾ ਟ੍ਰਾਂਸਫਰ ਕਰਾਉਣਾ ਦੂਸਰੀ ਬੈਂਕ ਦੇ ਵਿੱਚ ਉਹ ਵੀ ਉਹਦੇ ਵਿੱਚ ਹੀ ਹੋ ਜਾਊਗਾ।
ਜੇ ਆਪਾਂ ਆਪਣੇ ਮਤਲਬ ਕਿ ਨਵੀਂ ਕੈਸ਼ ਬੁੱਕ ਲੈਣੀ ਹੈ, ਚੈੱਕ ਬੁੱਕ ਲੈਣੀ ਆ, ਤਾਂ ਕੁਝ ਵੀ ਲੈਣਾਗਾ ਤਾਂ ਉਹ ਵੀ ਉਹਦੇ ਵਿੱਚ ਫੈਸਿਲਿਟੀ ਹੁੰਦੀ ਹੈ। ਜੇ ਆਪਾਂ ਡੈਬਿਟ ਕ੍ਰੈਡਿਟ ਕਾਰਡ ਲੈਣਾ, ਉਹਦੀ ਵੀ ਉਹਦੇ ਵਿੱਚ ਹੁੰਦੀ ਹੈ ਮਤਲਬ ਕਿ ਰਿਕੁਐਸਟ। ਤਾਂ ਮਤਲਬ ਕਿ ਉਹ 10-15 ਰਿਕੁਐਸਟ ਨੇ ਜਿਹੜੀਆਂ ਇੱਕ ਫਾਰਮ ਦੇ ਵਿੱਚ ਹੀ ਹੁੰਦੀਆਂ ਨੇ। ਤਾਂ ਇੱਕ ਫਾਰਮ ਆਪਾਂ ਲੈਵਾਂਗੇ ਬੈਂਕ ਦੇ ਵਿੱਚੋਂ, ਉਹਦੇ ਉੱਤੇ ਟਿਕ ਕਰਾਂਗੇ, ਉਹਦੇ ਵਿੱਚ ਆਪਾਂ ਨੂੰ ਜ਼ਿਆਦਾ ਲਿਖਣ ਦੀ ਜ਼ਰੂਰਤ ਨਹੀਂ। ਮਤਲਬ ਕਿ ਇਦਾਂ ਨਹੀਂ ਆਪਾਂ ਵੀ ਐਪਲੀਕੇਸ਼ਨ, ਬੈਂਕ ਨੇ ਕਹਿੰਦਾ ਐਪਲੀਕੇਸ਼ਨ ਲਿਖੋ, ਤਾਂ ਐਪਲੀਕੇਸ਼ਨ ਲਿਖਣ ਵਾਸਤੇ ਆਪਾਂ ਨੂੰ 100 ਕੁਝ ਲਿਖਣਾ ਪਊਗਾ, ਪਰ ਉਹ ਇੱਕ ਹੀ ਫਾਰਮ ਹੁੰਦਾ ਰਿਕੁਐਸਟ ਫਾਰਮ, ਤੇ ਉਹਨੂੰ ਆਪਾਂ ਭਰ ਕੇ ਉਹਦੇ ਵਿੱਚ ਟਿਕ ਕਰਕੇ ਜਿਹੜਾ ਕੁਝ ਕਰਨਾਗਾ, ਜਿਹੜੀ ਆਪਾਂ ਨੂੰ ਜ਼ਰੂਰਤ ਹੈ, ਜੇ ਪਾਸਬੁੱਕ ਦੀ ਜ਼ਰੂਰਤ ਹੈ ਪਾਸਬੁੱਕ ਤੇ ਟਿਕ ਕਰੋ, ਜੇ ਆਪਾਂ ਨੂੰ ਡੈਬਿਟ ਕਾਰਡ ਚਾਹੀਦਾ ਡੈਬਿਟ ਕਾਰਡ ਤੇ ਟਿਕ ਕਰੋ, ਤਾਂ ਉਹਨੂੰ ਆਪਾਂ ਭਰ ਕੇ ਬੈਂਕ ਦੇ ਵਿੱਚ ਦੇ ਦਿਆਂਗੇ। ਤਾਂ ਉਹ ਆਪਣੀ ਜਾਂ ਆਪਣਾ ਮੋਬਾਈਲ ਨੰਬਰ ਚੇਂਜ ਕਰਾਉਣਾ ਤਾਂ ਮੋਬਾਈਲ ਨੰਬਰ ਚੇਂਜ, ਉਹਦੇ ਹਿਸਾਬ ਨਾਲ ਹੀ ਉਹ ਬੈਂਕ ਵਾਲੇ ਮਤਲਬ ਕਿ ਕਾਰਵਾਈ ਕਰ ਦੇਣਗੇ। ਤਾਂ ਉਹ ਕਿਵੇਂ ਭਰਨਾਗਾ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਇਸ ਤੋਂ ਬਾਅਦ ਐਪਲੀਕੇਸ਼ਨ ਫਾਰਮ ਜਿਹੜਾ NEFT RTGS, ਜੇ ਆਪਾਂ ਕਿਸੇ ਦੇ ਦੂਸਰੇ ਖਾਤੇ ਦੇ ਵਿੱਚ NEFT ਰਾਹੀਂ ਪੈਸੇ ਟ੍ਰਾਂਸਫਰ ਕਰਨੇ ਆ ਜਾਂ RTGS ਰਾਹੀਂ ਪੈਸੇ ਟ੍ਰਾਂਸਫਰ ਕਰਨੇ ਆ, ਤਾਂ ਉਹਦਾ ਵੀ ਅਲੱਗ ਤੋਂ ਇੱਕ ਫਾਰਮ ਆਉਂਦਾ। ਉਹਦੇ ਵਿੱਚ ਕੀ ਕੁਛ ਕਿਵੇਂ ਭਰਨਾਗਾ ਉਹ ਵੀ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ। ਇਸ ਤੋਂ ਬਾਅਦ ਐਪਲੀਕੇਸ਼ਨ ਫਾਰਮ DD, ਕਈ ਵਾਰੀ ਕੀ ਹੁੰਦਾ ਆਪਾਂ ਨੂੰ, ਜਿਵੇਂ ਕੋਈ ਸਰਕਾਰੀ ਨੌਕਰੀਆਂ ਵਾਸਤੇ ਅਪਲਾਈ ਕਰਦੇ ਆ ਜਾਂ ਕਿਸੇ ਪ੍ਰਾਈਵੇਟ ਕੰਪਨੀ ਦੀ ਨੌਕਰੀ ਵਾਸਤੇ ਆਪਾਂ ਅਪਲਾਈ ਕਰਦੇ ਆ, ਤਾਂ ਅੱਜ ਕੱਲ੍ਹ ਤਾਂ ਵੈਸੇ ਜ਼ਿਆਦਾਤਰ ਸਿਸਟਮ ਆਨਲਾਈਨ ਹੀ ਪੇਮੈਂਟ ਹੋ ਜਾਂਦੀ ਹੈ, ਪਰ ਕਈ ਵਾਰੀ ਆਪਾਂ ਨੂੰ ਕਿਸੇ ਦੇ ਨਾਮ ਤੇ ਡਿਮਾਂਡ ਡਰਾਫਟ ਵੀ ਬਣਾਉਣਾ ਪੈਂਦਾ DD। ਤਾਂ ਡਿਮਾਂਡ ਡਰਾਫਟ ਦਾ ਫਾਰਮ ਕਿਵੇਂ ਭਰਨਾ, ਡਿਮਾਂਡ ਡਰਾਫਟ ਕਿਵੇਂ ਬਣਾ ਸਕਦੇ ਆ, ਤਾਂ ਉਹਦੇ ਬਾਰੇ ਵੀ ਤੁਹਾਨੂੰ ਆਪਾਂ ਪੂਰੀ ਜਾਣਕਾਰੀ ਦੇਵਾਂਗੇ। ਸੋ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ ਨਾਲ ਆਪਾਂ ਜਿਹੜੀ ਚੈੱਕ ਬਾਰੇ ਜਾਣਕਾਰੀ ਉਹ ਤਾਂ ਇਸ ਵੀਡੀਓ ਦੇ ਨਾਲ ਹੀ ਆਪਾਂ ਤੁਹਾਨੂੰ ਫਿਜ਼ੀਕਲੀ ਮਤਲਬ ਕਿ ਆਪਦੇ ਹੱਥੀ ਚੈੱਕ ਭਰਨਾ ਸਿਖਾਵਾਂਗੇ। ਪਰ ਇਸ ਤੋਂ ਬਾਅਦ ਜਿਹੜੇ ਆ ਦੂਸਰੇ ਚੈੱਕ ਜਮ੍ਹਾਂ ਕਰਨਾ, ਡਿਪੋਜ਼ਿਟ ਸਲਿੱਪ, ਵਿਦਡਰਾ ਸਲਿੱਪ, ਕਿਵੇਂ ਪੈਸੇ ਕਢਵਾਉਣੇ ਆ, ਸਾਰੀਆਂ ਪਰਚੀਆਂ ਬਾਰੇ ਜਿਹੜੀ ਜਾਣਕਾਰੀ ਹੈ ਕਿਵੇਂ ਭਰਨੀਆਂ ਨੇ, ਉਹਦੀਆਂ ਆਪਾਂ ਵੀਡੀਓ ਅਲੱਗ-ਅਲੱਗ ਬਣਾਵਾਂਗੇ। ਉਹ ਤੁਸੀਂ ਅਲੱਗ-ਅਲੱਗ ਟਾਈਮ ਟੂ ਟਾਈਮ ਜਿਵੇਂ ਆਪਾਂ ਆਪਣੇ ਚੈਨਲ ਤੇ ਵੀਡੀਓ ਅਪਲੋਡ ਕਰੀ ਜਾਵਾਂਗੇ ਤਾਂ ਤੁਸੀਂ ਦੇਖਦੇ ਜਾਇਓ, ਠੀਕ ਹੈ ਜੀ। ਤੇ ਦੋਸਤੋ ਧੰਨਵਾਦ ਜੀ। ਇਸ ਤੋਂ ਬਾਅਦ ਉਹ ਵੀਡੀਓ ਦਾ ਮੈਂ ਕਲਿੱਪ ਇਹਦੇ ਨਾਲ ਅਟੈਚ ਕਰ ਦੂੰਗਾ, ਇਸ ਵੀਡੀਓ ਦੇ ਨਾਲ, ਚੈੱਕ ਵਾਲੀ ਵੀਡੀਓ ਦਾ। ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਅੱਜ ਮਤਲਬ ਕਿ ਸਿਖਾਵਾਂਗੇ ਵੀ ਚੈੱਕ ਕਿਵੇਂ ਭਰਿਆ ਜਾਂਦਾ। ਜਿਵੇਂ ਕੁਛ ਤੁਸੀਂ ਦੇਖ ਰਹੇ ਹੋ ਵੀ ਆ ਜਿਹੜਾ ਤੁਹਾਨੂੰ ਸਕਰੀਨ ਦੇ ਉੱਤੇ ਫਾਰਮ ਦਿਖ ਰਿਹਾ, ਇਹਨੂੰ ਆਪਾਂ ਚੈੱਕ ਕਹਿੰਦੇ ਆ। ਤੇ ਚੈੱਕ ਦੇ ਵਿੱਚ ਕੀ ਚੀਜ਼ਾਂ ਭਰੀਆਂ ਜਾਂਦੀਆਂ ਤੇ ਕਿਵੇਂ ਭਰੀਆਂ ਜਾਂਦੀਆਂ, ਇਹਦੇ ਬਾਰੇ ਤੁਹਾਨੂੰ ਆਪਾਂ ਦੱਸਾਂਗੇ। ਸਭ ਤੋਂ ਪਹਿਲਾਂ ਇਹ ਚੈੱਕ ਦੇ ਤੁਸੀਂ ਦੇਖ ਰਹੇ ਹੋ ਵੀ ਇਧਰਲੇ ਪਾਸੇ DD ਲਿਖਿਆ ਹੁੰਦਾ, MM ਲਿਖਿਆ ਹੁੰਦਾ ਤੇ 4 ਡੱਬੀਆਂ ਦੇ ਵਿੱਚ YY ਲਿਖਿਆ ਹੁੰਦਾ। ਤੇ ਇਹਦਾ ਕੀ ਮਤਲਬ ਆ? ਜਿਹੜਾ DD ਹੈ ਇਹਦਾ ਮਤਲਬ ਹੈ ਜੀ ਅੱਜ ਦੀ ਮਤਲਬ ਕਿ ਡੇਟ ਲਿਖਣੀ ਆਪਾਂ ਇਹਦੇ ਵਿੱਚ। ਜਿਵੇਂ ਮੰਨ ਲਓ ਵੀ ਅੱਜ ਡੇਟ ਹੈਗੀ 26, ਤਾਂ ਆਪਾਂ ਇਸ ਤਰ੍ਹਾਂ 26 ਲਿਖ ਦਿਆਂਗੇ। ਤੇ ਇਸ ਤੋਂ ਬਾਅਦ ਜਿਹੜਾ MM ਹੈ ਇਹਦਾ ਮਤਲਬ ਹੁੰਦਾ ਮੰਥ ਮਤਲਬ ਕਿ ਮਹੀਨਾ, ਵੀ ਕਿਹੜਾ ਮਹੀਨਾ ਚੱਲ ਰਿਹਾ। ਤਾਂ ਇਹਦੇ ਵਿੱਚ ਆਪਾਂ ਜਨਵਰੀ ਲਿਖ ਦਿਆਂਗੇ। ਤੇ ਉਸ ਤੋਂ ਬਾਅਦ ਜਿਹੜਾ ਇਹ 22 4 ਡੱਬੀਆਂ ਦੇ ਥੱਲੇ ਲਿਖਿਆ ਹੋਇਆ, ਤਾਂ ਇਹਦਾ ਮਤਲਬ ਹੁੰਦਾ ਗਾ ਵੀ ਕਿਹੜਾ ਸਾਲ ਚੱਲ ਰਿਹਾ। ਤਾਂ ਸਾਲ ਇੱਥੇ ਆਪਾਂ 2025 ਲਿਖ ਦਿਆਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਇੱਥੇ ਇਹ ਚੈੱਕ ਦੀ ਡੇਟ ਭਰਤੀ। ਇੱਕ ਗੱਲ ਇੱਥੇ ਧਿਆਨ ਰੱਖਣਾ ਯੋਗ ਆ ਵੀ ਜਿਸ ਦਿਨ ਆਪਾਂ ਇਹ ਚੈੱਕ ਦੀ ਡੇਟ ਭਰਤੀ ਤਾਂ ਚੈੱਕ ਦੀ ਜਿਹੜੀ ਵੈਲਿਡਿਟੀ ਆ, ਮਤਲਬ ਕਿ ਮਿਆਦ ਜਿਹੜੀ ਚੈੱਕ ਦੀ, ਉਹ 3 ਮਹੀਨਿਆਂ ਤੱਕ ਹੁੰਦੀ ਆ। ਤਾਂ ਮਤਲਬ ਕਿ ਜੇ ਆਪਾਂ 26 ਜਨਵਰੀ ਨੂੰ ਚੈੱਕ ਭਰਿਆ ਤਾਂ ਫਰਵਰੀ, ਮਾਰਚ ਤੇ ਅਪ੍ਰੈਲ, ਮਤਲਬ ਕਿ 25 ਅਪ੍ਰੈਲ ਤੱਕ ਇਹ ਚੈੱਕ ਆ ਜਿਹੜਾ ਵੈਲਿਡ ਮੰਨਿਆ ਜਾਊਗਾ। ਜੇ 25 ਅਪ੍ਰੈਲ ਤੋਂ ਬਾਅਦ ਆਪਾਂ ਇਹ ਚੈੱਕ ਨੂੰ ਕਢਵਾਵਾਂਗੇ ਜਾਂ ਕਿਤੇ ਜਮ੍ਹਾਂ ਕਰਾਂਗੇ ਤਾਂ ਫਿਰ ਇਹ ਮਤਲਬ ਕਿ ਆਪਣਾ ਚੈੱਕ ਕੈਂਸਲ ਚੈੱਕ ਹੋ ਜਾਊਗਾ ਇੱਕ। ਤਾਂ ਇਹ ਆਪਾਂ ਨੂੰ ਬੈਂਕ ਇਹਨੂੰ ਅਸੈਪਟ ਨਹੀਂ ਕਰਦੀ, ਮਤਲਬ ਕਿ ਬੈਂਕ ਨੇ ਇਹਨੂੰ ਮਨਜ਼ੂਰ ਨਹੀਂ ਕਰਨਾ। ਦੂਸਰਾ ਉਸ ਤੋਂ ਬਾਅਦ ਇਧਰਲੇ ਪਾਸੇ ਮਤਲਬ ਕਿ ਪੇ ਲਿਖਿਆ ਹੁੰਦਾ। ਪੇ ਦਾ ਕੀ ਮਤਲਬ ਹੁੰਦਾ ਵੀ ਆਪਾਂ ਚੈੱਕ ਜੇ ਤਾਂ ਕਿਸੇ ਬੰਦੇ ਦੇ ਨਾਮ ਤੇ ਕੱਟਣਾ ਤਾਂ ਆਪਾਂ ਉੱਥੇ ਇਹਦਾ ਨਾਮ ਭਰ ਦਿਆਂਗੇ। ਜਿਵੇਂ ਮੰਨ ਲਓ ਆਪਾਂ ਭਰਤਾ ਇੱਥੇ ਰਾਮ ਸਿੰਘ, ਤਾਂ ਚੈੱਕ ਨੂੰ ਆਪਾਂ ਮਤਲਬ ਕਿ ਪੰਜਾਬੀ ਦੇ ਵਿੱਚ ਵੀ ਭਰ ਸਕਦੇ ਹਾਂ ਜੇ ਆਪਾਂ ਪੰਜਾਬ ਦੇ ਬੈਂਕ ਦੇ ਵਿੱਚ ਕਿਤੇ ਜਮ੍ਹਾਂ ਕਰਵਾਉਣਾ। ਪਰ ਜੇ ਆਪਾਂ ਕਿਤੇ ਬਾਹਰ ਇੰਡੀਆ ਦੇ ਵਿੱਚ ਦੂਸਰੀ ਸਟੇਟਾਂ ਦੇ ਵਿੱਚ ਆਪਣਾ ਚੈੱਕ ਦੇਣਾ ਜਾਂ ਕਿਸੇ ਨੂੰ ਜਮ੍ਹਾਂ ਕਰਾਉਣਾ ਤਾਂ ਉੱਥੇ ਆਪਾਂ ਨੂੰ ਇਹਨੂੰ ਅੰਗਰੇਜ਼ੀ ਦੇ ਵਿੱਚ ਜਾਂ ਫਿਰ ਹਿੰਦੀ ਦੇ ਵਿੱਚ ਭਰਨਾ ਪਊਗਾ। ਤਾਂ ਇੱਥੇ ਆਪਾਂ ਉਹ ਬੰਦੇ ਦਾ ਨਾਮ ਲਿਖਤਾ ਜਿਹਨੂੰ ਆਪਾਂ ਚੈੱਕ ਦੇਣਾ ਗਾ। ਤੇ ਇਸ ਤੋਂ ਬਾਅਦ ਤੁਸੀਂ ਇੱਥੇ ਦੇਖ ਰਹੇ ਹੋਗੇ ਰੁਪਈਜ਼ ਲਿਖਿਆ ਹੋਇਆ ਗਾ। ਤੇ ਇੱਧਰਲੇ ਪਾਸੇ ਵੀ 1 ਰੁਪਈਏ ਦਾ ਨਿਸ਼ਾਨ ਦਿੱਤਾ ਹੋਇਆ।
ਤਾਂ ਇੱਥੇ ਆਪਾਂ ਉਹ ਚੈੱਕ ਦੀ ਮਤਲਬ ਕਿ ਰਕਮ ਭਰਾਂਗੇ, ਅਮਾਉਂਟ ਭਰਾਂਗੇ ਜਿੰਨੇ ਰੁਪਈਆਂ ਦਾ ਆਪਾਂ ਚੈੱਕ ਕੱਟਣਾ। ਮੰਨ ਲਓ ਵੀ ਆਪਾਂ ਇਹ ਚੈੱਕ 20,000 ਰੁਪਏ ਦਾ ਕੱਟਣਾ, ਤਾਂ ਆਪਾਂ ਇੱਥੇ 20,000 ਰੁਪਇਆ ਭਰ ਦੇਵਾਂਗੇ। ਉਸ ਤੋਂ ਬਾਅਦ ਇਸ ਤੇ ਲਾਸਟ ਦੇ ਉੱਤੇ ਇੱਕ ਇੱਦਾਂ ਲਾਈਨ ਖਿੱਚ ਕੇ ਤੇ ਇਸ ਤਰ੍ਹਾਂ ਲਾਈਨ ਖਿੱਚ ਦਿਓ, ਤਾਂ ਜੋ ਵੀ ਕੋਈ ਹੋਰ ਬੰਦਾ ਇਹਨੂੰ 20,000 ਦਾ ਪਿੱਛੇ ਇਹਦੇ ਜ਼ੀਰੋ ਐਡ ਨਾ ਕਰ ਸਕੇ ਜਾਂ ਕੋਈ ਵੀ ਅੱਖਰ ਐਡ ਨਾ ਕਰ ਸਕੇ, ਜਿਹਦੇ ਨਾਲ ਆਪਣੇ ਚੈੱਕ ਦੀ ਮਤਲਬ ਕਿ ਅਮਾਊਂਟ ਵੱਧ ਜਾਵੇ। ਤਾਂ ਇਸ ਤੋਂ ਬਾਅਦ ਆਪਾਂ ਇੱਥੇ ਜਿੱਥੇ ਰੁਪਏ 'ਚ ਲਿਖਿਆ ਇੱਥੇ ਵੀ ਆਪਾਂ 20,000 ਰੁਪਇਆ ਲਿਖਾਂਗੇ। 20,000 ਰੁਪਏ ਕੇਵਲ, ਲਾਸਟ ਤੇ ਕੇਵਲ ਵੀ ਲਿਖ ਦਿਓ, ਕਿਉਂਕਿ ਤਾਂ ਜੋ ਕੋਈ ਆਪਣੇ ਚੈੱਕ ਦੇ ਨਾਲ ਕੋਈ ਮਤਲਬ ਕਿ ਛੇੜਖਾਨੀ ਕਰਕੇ ਇਹਦੀ ਕੋਈ ਅਮਾਊਂਟ ਵਧਾ ਘਟਾ ਨਾ ਦੇਵੇ। ਤੇ ਉਸ ਤੋਂ ਬਾਅਦ ਜਿੱਥੇ ਇੱਥੇ ਆਥੋਰਾਈਜ਼ਡ ਸਿਗਨੇਚਰ ਹੀ ਲਿਖਿਆ ਹੋਇਆ, ਤਾਂ ਇੱਥੇ ਆਪਾਂ ਨੂੰ ਆਪਣੇ ਸਾਈਨ ਕਰਨੇ ਆ। ਜਿਵੇਂ ਕੋਈ ਮਤਲਬ ਕਿ ਸਾਮ ਸਿੰਘ ਨੇ ਰਾਮ ਸਿੰਘ ਦੇ ਨਾਮ ਤੇ ਚੈੱਕ ਕੱਟਿਆ, ਤਾਂ ਇੱਥੇ ਸਾਮ ਸਿੰਘ ਆਪਣੇ ਸਾਈਨ ਕਰ ਦੂਗਾ। ਉਹ ਸਾਈਨ ਆਪਾਂ ਪੰਜਾਬੀ, ਅੰਗਰੇਜ਼ੀ ਜਾਂ ਫਿਰ ਆਪਣਾ ਬੈਂਕ ਦੇ ਵਿੱਚ ਜਿਹੜੇ ਆਪਾਂ ਆਪਣਾ ਬੈਂਕ ਅਕਾਊਂਟ ਜਾਂ ਖਾਤਾ ਖੋਲ੍ਹਣ ਵੇਲੇ ਸਾਈਨ ਦਿੰਦੇ ਆ, ਤਾਂ ਉਹੀ ਸਾਈਨ ਇੱਥੇ ਮਤਲਬ ਕਿ ਚੈੱਕ ਦੇ ਉੱਤੇ ਆਪਾਂ ਕਰਨੇ ਆ। ਤੇ ਇਹ ਆਪਣੇ ਸਾਈਨ ਜਿਹੜੇ ਆਪਾਂ ਬੈਂਕ ਦੇ ਵਿੱਚ ਸਾਈਨ ਦਿੱਤੇ ਹੋਏ ਉਹਨਾਂ ਨਾਲ ਮੈਚ ਕਰਨੇ ਚਾਹੀਦੇ ਆ। ਜੇ ਕਿਤੇ ਆਪਾਂ ਉੱਥੇ ਸਾਈਨ ਕੁਝ ਹੋਰ ਕੀਤੇ ਹੋਏ ਆ, ਇੱਥੇ ਕੁਝ ਹੋਰ ਕਰਤੇ, ਤਾਂ ਆਪਣਾ ਚੈੱਕ ਮਤਲਬ ਕਿ ਇਹ ਵੈਲਿਡ ਨਹੀਂ ਮੰਨਿਆ ਜਾਊਗਾ ਤੇ ਬੈਂਕ ਇਹਨੂੰ ਮਤਲਬ ਕਿ ਕੈਂਸਲ ਚੈੱਕ ਕਰ ਦੂਗੀ। ਦੂਸਰਾ, ਜੇ ਆਪਾਂ ਇਹ ਕਿਸੇ ਚੈੱਕ ਕਿਸੇ ਦੇ ਅਕਾਊਂਟ ਦੇ ਵਿੱਚ ਪਵਾਉਣਾ ਚਾਹੁੰਦੇ ਆ, ਵੀ ਆਪਾਂ ਚਾਹੁੰਦੇ ਆ ਵੀ ਆਪਣੇ ਖਾਤੇ ਦੇ ਵਿੱਚ ਉਹਦੇ ਖਾਤੇ ਦੇ ਵਿੱਚ ਪੈਸਾ ਟ੍ਰਾਂਸਫਰ ਹੋ ਜੇ, ਤਾਂ ਆਪਾਂ ਨੂੰ ਚੈੱਕ ਨੂੰ ਇੱਥੋਂ ਕ੍ਰਾਸ ਕਰ ਦੇਣਾ। ਇੱਦਾਂ ਦੋ ਲਾਈਨਾਂ ਖਿੱਚ ਕੇ ਚੈੱਕ ਨੂੰ ਕ੍ਰਾਸ ਕਰ ਦਿਓ ਤੇ ਉਹਦੇ ਵਿੱਚ ਤੁਸੀਂ ਮਤਲਬ ਕਿ ਪੇ ਅਕਾਊਂਟ ਪੇ ਵੀ ਲਿਖ ਸਕਦੇ ਹੋ, ABCPAYP। ਤਾਂ ਇਹਦੇ ਨਾਲ ਉਹ ਮਤਲਬ ਕਿ ਚੈੱਕ ਉਹਦੇ ਬੈਂਕ ਖਾਤੇ ਦੇ ਵਿੱਚ ਚਲਾ ਜਾਊਗਾ। ਹੁਣ ਇਹ ਤਾਂ ਤੁਹਾਨੂੰ ਮੈਂ ਚੈੱਕ ਭਰਨ ਬਾਰੇ ਆਪਾਂ ਤੁਹਾਨੂੰ ਪੂਰੀ ਮਤਲਬ ਕਿ ਜਾਣਕਾਰੀ ਦਿੱਤੀ ਆ। ਹੁਣ ਚੈੱਕ ਬਾਰੇ ਦੱਸਦੇ ਹਾਂ ਤੁਹਾਨੂੰ ਵੀ ਜਿਹੜਾ ਆਹ 6 ਅੰਕਾਂ ਦਾ ਅੱਖਰ ਹੁੰਦਾ ਇਹਨੂੰ ਆਪਾਂ ਚੈੱਕ ਨੰਬਰ ਕਹਿੰਦੇ ਆ। ਜਦੋਂ ਵੀ ਕੋਈ ਆਪਾਂ ਚੈੱਕ ਨੰਬਰ ਆਪਾਂ ਤੋਂ ਕੋਈ ਪੁੱਛਦਾ, ਤਾਂ ਜਿਹੜਾ ਪਹਿਲੇ 6 ਅੰਕਾਂ ਦਾ ਅੱਖਰ ਹੈਗਾ ਤੇ ਇਹਦੀ ਡੇਟ, ਮਤਲਬ ਕਿ ਆਹ ਚੈੱਕ ਨੰਬਰ ਆ, ਚੈੱਕ ਦੀ ਡੇਟ, ਤਾਂ ਇਹ ਦੋ ਚੀਜ਼ਾਂ ਮਤਲਬ ਕਿ ਆਪਾਂ ਕਿਸੇ ਨੂੰ ਦੱਸ ਸਕਦੇ ਹਾਂ ਜੇ ਕੋਈ ਆਪਾਂ ਨੂੰ ਪੁੱਛਦਾ ਆਪਣਾ ਚੈੱਕ ਨੰਬਰ ਕੀ ਆ ਤੇ ਉਹਦੀ ਡੇਟ ਕੀ ਆ। ਬਾਕੀ ਆ ਮਤਲਬ ਕਿ ਇੱਕ ਬੈਂਕ ਦਾ ਕੋਡ ਹੁੰਦਾ ਗਾ, ਇਹ ਬੈਂਕ ਦੇ ਲਈ ਆਪਣੇ ਇਹਦੇ ਨਾਲ ਕੋਈ ਮਤਲਬ ਨਹੀਂ। ਤੇ ਇਹਦੇ ਵਿੱਚ IFSC ਕੋਡ ਵੀ ਲਿਖਿਆ ਹੁੰਦਾ, ਚੈੱਕ ਦੇ ਵਿੱਚ ਬੈਂਕ ਦਾ ਨਾਮ ਵੀ ਲਿਖਿਆ ਹੁੰਦਾ, ਫਿਰ ਬੈਂਕ ਦਾ ਐਡਰੈਸ ਵੀ ਸਾਰਾ ਲਿਖਿਆ ਹੁੰਦਾ। ਤੇ ਇੱਥੇ ਫੋਰ ਕਰਕੇ ਜਿੱਥੇ ਮੈਂ ਕੱਟ ਕੀਤੀ ਹੋਈ ਆ, ਤਾਂ ਇੱਥੇ ਆਪਣਾ ਜਿਹੜੇ ਬੰਦੇ ਦੇ ਨਾਮ ਤੇ ਬੈਂਕ ਦਾ ਚੈੱਕ ਹੈਗਾ ਤਾਂ ਉਹਦਾ ਨਾਮ ਲਿਖਿਆ ਹੋਊਗਾ। ਸੋ ਇਹ ਤਾਂ ਸੀ ਤੁਹਾਨੂੰ ਮਤਲਬ ਕਿ ਆਪਾਂ ਚੈੱਕ ਭਰਨ ਬਾਰੇ, ਚੈੱਕ ਕਿਵੇਂ ਭਰਿਆ ਜਾਂਦਾ ਇਹਦੇ ਬਾਰੇ ਤੁਹਾਨੂੰ ਉਮੀਦ ਹੈ ਵੀ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਹੋਊਗੀ। ਤੇ ਤੁਸੀਂ ਮਤਲਬ ਕਿ ਅੱਗੇ ਤੋਂ ਜਦੋਂ ਵੀ ਤੁਸੀਂ ਬੈਂਕ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਕੋਈ ਮਤਲਬ ਕਿ ਪ੍ਰੋਬਲਮ ਨਹੀਂ ਆਊਗੀ ਤੇ ਤੁਸੀਂ ਆਰਾਮ ਨਾਲ, ਆਸਾਨੀ ਨਾਲ, ਕਿਸੇ ਤੋਂ ਬਿਨਾਂ ਪੁੱਛੇ, ਕਿਸੇ ਨੂੰ ਦੱਸੇ ਆਪਣਾ ਕੰਮ ਕਰਕੇ ਆ ਸਕਦੇ ਹੋ। ਤੇ ਤੁਹਾਡਾ ਇਹਦੇ ਵਿੱਚ ਟਾਈਮ ਦੀ ਬਚਤ ਵੀ ਹੋਊਗੀ ਤੇ ਇੱਕ ਸੈਲਫ ਰਿਸਪੈਕਟ ਵੀ ਹੋਊਗੀ ਵੀ ਜੇ ਕੱਲ ਨੂੰ ਕੋਈ ਬੈਂਕ ਦੇ ਵਿੱਚ ਕੰਮ ਆ ਤਾਂ ਮੈਂ ਫਾਰਮ ਭਰ ਸਕਦਾ। ਕਈ ਬੰਦੇ ਤਾਂ ਵਿਚਾਰੇ ਇਦਾਂ ਝਿਜਕ ਮੰਨਦੇ ਰਹਿੰਦੇ ਆ ਵੀ ਪਤਾ ਨਹੀਂ ਕਿਵੇਂ ਕੀ ਸੋਚਦੇ ਹੋਣਗੇ, ਫਿਰ ਉਹ ਦੇਖਦੇ ਆ ਵੀ ਆਹ ਬੰਦੇ ਤੋਂ ਭਰਾ ਲੈਂਦੇ, ਚੱਲ ਫਾਰਮ ਆਹ ਤੋਂ ਭਰਵਾ ਲੈਂਦੇ ਆ। ਤਾਂ ਤੁਹਾਨੂੰ ਇਦਾਂ ਝਿਜਕਣ ਦੀ ਵੀ ਜ਼ਰੂਰਤ ਨਹੀਂ ਹੈਗੀ, ਮਤਲਬ ਕਿ ਆਪਣੀ ਵੀਡੀਓ ਦੇਖ ਕੇ ਤੁਸੀਂ ਖੁਦ ਹੀ ਫਾਰਮ ਭਰ ਸਕਦੇ ਆ। ਬਾਕੀ ਜੇ ਤੁਸੀਂ ਕੋਈ ਪ੍ਰੈਕਟਿਸ ਕਰਨੀ ਹੈ ਤਾਂ ਕੋਈ ਗੱਲ ਨਹੀਂ, ਬੈਂਕ ਦੇ ਵਿੱਚ 5-4 ਫਾਰਮ ਵਾਧੂ ਪਏ ਹੁੰਦੇ, ਉੱਥੇ 5-4 ਫਾਰਮ ਚੱਕ ਕੇ ਘਰੇ ਲਿਆਓ ਤੇ ਘਰੇ ਭਰ ਕੇ ਦੇਖੀ ਜਾਓ, ਪੈਨਸ਼ਨ ਨਾਲ ਭਰ ਕੇ ਦੇਖੀ ਜਾਓ, ਢਾ ਕੇ, ਤਾਂ ਤੁਸੀਂ ਮਤਲਬ ਕਿ ਇੱਕ ਦਿਨ ਦੇ ਵਿੱਚ ਹੀ ਸਭ ਕੁਝ ਸਿੱਖ ਜਾਓਗੇ। ਵੈਸੇ ਆਪਾਂ ਨੂੰ ਝਿਜਕੀ ਹੁੰਦੀ ਹੈ ਇਹ, ਤਾਂ ਉਹ ਆਪਣੀ ਝਿਜਕ ਦੂਰ ਹੋ ਜਾਊਗੀ। ਤੇ ਬਾਕੀ ਦੋਸਤੋ, ਜੇ ਤੁਹਾਡਾ ਕੋਈ ਕਮੈਂਟ ਆ, ਸੁਝਾਅ ਗਾ, ਤਾਂ ਤੁਸੀਂ ਆਪਾਂ ਨੂੰ ਮਤਲਬ ਕਿ ਆਪਣੇ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ। ਬਾਕੀ ਸਾਰੇ ਦੋਸਤਾਂ ਦਾ ਲਾਸਟ ਤੱਕ ਬਣੇ ਰਹਿਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।